On the 13th of May 1893, Sardar Sant Singh bequeathed all his assets to the 10th master, Sri Guru Gobind Singh, to be utilized for the service of the community with focus on education. The philanthropist registered an ironclad dim-like nama, spelling out the need for the premier most institutions of the time to play the role of custodians to his donated legacy. He noted that since the 10th Guru was not in his physical form, Khalsa College Amritsar shall be the torchbearer of his cause in tandem with Sri Guru Singh Sabha through the formation of a committee comprised of members drawn from these organizations. It was also specifically mentioned that in case these two institutions cease to exist, the deputy commissioner of the day shall vest the guardianship of the SSSS institutions to Sri Darbar Sahib for furthering the cause enshrined in his dim-like nama. Lately, a 12-member management committee for Sant Singh Sukh Singh Educational Institutions was constituted in keeping with the will of Bhai Sant Singh. This committee, in its meeting today, held under the presidentship of Swinder Singh Gadhunangal, resolved that they would make every effort to protect and implement the dim-like nama of philanthropist Bhai Sant Singh and the assets vested in the name of 10th Sikh Master Sri Guru Gobind Singh Ji in 1893. The other members of the committee who took part in the meeting today included Nirmal Singh, Rajinder Mohan Singh Chhina, Bhagwant Pal Singh Saka, Surinder Singh Rumelewale, Ajmer Singh Air, Avtar Singh, Jaspal Singh and Tarandeep Singh Ghuman. The Khalsa College was given the same right and title in the property as Bhai Sant Singh had. It was specifically mentioned in the said dim-like nama that the management of the property with its income and expenditure shall be the responsibility of a duly formed committee, and that the accounts of receipts and expenditure of the said property shall annually be prepared by the said members and regularly submitted to the Khalsa College Council. ਤੇਰਾਂ ਮਈ 1893 ਦੇ ਵਿੱਚ ਦਾਨੀ ਪੁਰਸ਼ ਭਾਈ ਸੰਤ ਸਿੰਘ ਜੀ ਨੇ ਆਪਣੀ ਜਾਇਦਾਦ ਸਾਹਿਬ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਂ 'ਤੇ ਕਰਤੀ, ਕਿਉਂਕਿ ਉਹ ਆਪਣਾ ਫੋਰਮ ਦੇ ਵਿੱਚ ਹਿਊਮਨ ਫੋਰਮ ਦੇ ਵਿੱਚ ਨਹੀਂ ਸਨ, ਇਸ ਕਰਕੇ ਉਹਨਾਂ ਨੇ ਉਸ ਜਾਇਦਾਦ ਦੀ ਦੇਖ ਰੇਖ
ਔਰ ਉਹਨਾਂ ਸੰਤ ਸਿੰਘ ਸੁਖਾ ਸਿੰਘ ਨਾਮਕ ਇੰਸਟੀਟਿਊਸ਼ਨਸ ਦੀ ਜਿਹੜੀ ਕਸਟੋਡੀਅਨਸ਼ਿਪ ਸੀ ਉਹ ਖਾਲਸਾ ਕਾਲਜ ਅੰਮ੍ਰਿਤਸਰ ਔਰ ਸ੍ਰੀ ਗੁਰੂ ਸਿੰਘ ਸਭਾ ਦੇ ਨਾਂ 'ਤੇ ਕੀਤੀ। ਇਹ ਦੋਵੇਂ ਜਿਹੜੀਆਂ ਮੁੱਢਲੀਆਂ ਸੰਸਥਾਵਾਂ ਸਿੱਖ ਕੌਮ ਦੀਆਂ ਨੇ ਇਹਨਾਂ ਨੂੰ ਆਪਣਾ ਬਾਗਡੋਰ ਫੜਾਈ ਗਈ ਉਹਨਾਂ ਸਾਰੀਆਂ ਪ੍ਰੋਪਰਟੀਜ਼ ਦੀ। ਉਹਨਾਂ ਦੀ ਬੇਸਿਕ ਮਨਸ਼ਾ ਜਿਹੜੀ ਇਹ ਸੀ ਕਿ ਇਹ ਕੌਮ ਦੇ ਲਈ ਸਮਾਜ ਦੇ ਲਈ ਔਰ ਮੇਨ ਤੌਰ 'ਤੇ ਆਪਣੇ ਵਿੱਦਿਆ ਦੇ ਪ੍ਰਸਾਰ ਵਾਸਤੇ ਇਹ ਪ੍ਰੋਪਰਟੀਜ਼ ਨੂੰ ਯੂਜ਼ ਕੀਤਾ ਜਾਏ। ਇਹ ਤਕਰੀਬਨ 233 ਕਨਾਲ ਪ੍ਰੋਪਰਟੀਆਂ ਸਨ ਔਰ ਇਹਨਾਂ ਦੇ ਇਲਾਵਾ 12 ਪ੍ਰੋਪਰਟੀਆਂ ਟੋਟਲ ਹੋਰ ਸਨ, ਕੁਛ ਦੁਕਾਨਾਂ ਸਨ ਬਾਜ਼ਾਰ ਮਾਈ ਸੇਵਾ ਦੇ ਵਿੱਚ ਅਤੇ ਹੋਰ ਥਾਵਾਂ 'ਤੇ ਵੀ। ਸਾਨੂੰ ਇਹ ਖਬਰ ਮਿਲੀ ਕਿ ਇਹਨਾਂ ਪ੍ਰੋਪਰਟੀਆਂ ਦੀ ਇਸ ਵੇਲੇ ਇਹਨਾਂ ਨੂੰ ਸੇਲ ਕੀਤਾ ਜਾ ਰਿਹਾ ਜਿਹੜਾ ਇਸ ਵੇਲੇ ਐਗਜ਼ਿਸਟਿੰਗ ਨਿਜ਼ਾਮ ਹੈ। ਇਸ ਕਰਕੇ ਇਸ ਸਾਰੇ ਮਾਮਲੇ ਦਾ ਸਾਨੂੰ ਇਹ ਵਿਸਥਾਰ ਸ੍ਰੀ ਗੁਰੂ ਸਿੰਘ ਸਭਾ ਵੱਲੋਂ ਆਇਆ ਕਿ ਇਹ ਸਾਨੂੰ ਜ਼ਿੰਮੇਵਾਰੀ ਜਿਹੜੀ ਕਿ ਖਾਲਸਾ ਕਾਲਜ ਔਰ ਸ੍ਰੀ ਗੁਰੂ ਸਿੰਘ ਸਭਾ ਦੇ ਬਾਬਤ ਦਿੱਤੀ ਗਈ ਸੀ ਇਹ ਜ਼ਿੰਮੇਵਾਰੀ ਸਾਨੂੰ ਸਾਂਭਣੀ ਪਈ ਚਾਹੀਦੀ ਹੈ। ਜਿਹੜੀ ਤਹਿਕੀਕਾਤ ਅਜੇ ਤੱਕ ਕੀਤੀ ਗਈ ਹੈ ਉਹਦੇ ਵਿੱਚ ਉਹ 233 ਕਨਾਲਾਂ ਦੇ ਵਿੱਚੋਂ 110 ਕਨਾਲਾਂ ਸਿਰਫ ਬਚੀ ਹੈ, ਬਾਕੀ ਸਾਰੀ ਵੇਚੀ ਜਾ ਚੁੱਕੀ ਹੈ। ਇਸ ਤੋਂ ਇਲਾਵਾ ਬਾਕੀ ਦੀਆਂ ਜਿਹੜੀਆਂ ਪ੍ਰੋਪਰਟੀਆਂ ਸੀ ਉਹਨਾਂ ਦੀ ਕੀ ਪੋਜੀਸ਼ਨ ਹੈ ਇਹਦੀ ਤਹਿਕੀਕਾਤ ਕੀਤੀ ਜਾਏ। ਇਹਨਾਂ ਦੋਵਾਂ ਸੰਸਥਾਵਾਂ ਨੇ ਇਕੱਠੇ ਹੋ ਕੇ 6-6 ਮੈਂਬਰ ਦੀ ਇੱਕ ਕਮੇਟੀ ਬਣਾਈ ਜਿਹੜੀ ਕਿ ਸਾਹਿਬ ਭਾਈ ਸੰਤ ਸਿੰਘ ਉਹਨਾਂ ਨੇ ਦੇ ਤਮਲੀਕਨਾਮੇ ਦੇ ਮੁਤਾਬਿਕ ਬਣਨੀ ਚਾਹੀਦੀ ਸੀਗੀ ਉਹ ਬਣਾਈ ਗਈ ਔਰ ਇਸ ਕਮੇਟੀ ਦੀ ਅੱਜ ਮੀਟਿੰਗ ਜਿਹੜੀ ਹੈ ਉਹ ਸੰਤ ਸਿੰਘ ਸੁਖਾ ਸਿੰਘ ਸਕੂਲ ਮਾਲ ਰੋਡ ਵਿਖੇ ਰੱਖੀ ਗਈ ਸੀ। ਇਸ ਸਾਰੇ ਮਾਮਲੇ ਦੇ ਵਿੱਚ ਜਿਹੜੀ ਕਮੇਟੀ ਹੈ ਉਸ ਦੇ ਵਿੱਚ ਸਰਦਾਰ ਜਗਦੀਸ਼ ਸਿੰਘ ਜਿਹੜੇ ਕਿ ਇੱਥੋਂ ਦੇ ਆਪਣਾ ਸੰਤ ਸਿੰਘ ਸੁਖਾ ਸਿੰਘ ਇੰਸਟੀਟਿਊਸ਼ਨ ਦੇ ਪ੍ਰਿੰਸੀਪਲ ਰਹੇ, ਡਾਇਰੈਕਟਰ ਰਹੇ, ਉਹਨਾਂ ਨੂੰ ਵੀ ਇੱਕ ਮੈਂਬਰ ਰੱਖਿਆ ਗਿਆ ਸੀ। ਅਫਸੋਸ ਕਿ ਅੱਜ ਉੱਥੇ ਅਸੀਂ ਜਦੋਂ ਗਏ ਹਾਂ ਮੀਟਿੰਗ ਵਾਸਤੇ ਅਤੇ ਅਸੀਂ ਉੱਥੇ ਤਾਲੇ ਲੱਗੇ ਹੋਏ ਦੇਖੇ, ਸਾਰਾ ਸਕੂਲ ਖਾਲੀ ਕੀਤਾ ਗਿਆ ਸੀ, ਕੋਈ ਅਧਿਆਪਕ ਉੱਥੇ ਨਹੀਂ ਸੀ, ਪੁਲਿਸ ਦਾ ਪਹਿਰਾ ਸੀ। ਅਸੀਂ ਗੇਟ 'ਤੇ ਬੈਠ ਕੇ ਉੱਥੇ ਆਪਣੀ ਮੀਟਿੰਗ ਕਰਕੇ ਆਏ ਹਾਂ ਔਰ ਅਸੀਂ ਸਮਝਦੇ ਹਾਂ ਔਰ ਇਹ ਸਾਰੀ ਜਿਹੜੀ ਆਪਣਾ 12 ਮੈਂਬਰੀ ਕਮੇਟੀ ਔਰ ਸੰਸਥਾਵਾਂ ਦੇ ਜਿਹੜੇ ਪ੍ਰਧਾਨ ਵੀ ਬੈਠੇ ਨੇ ਉਹਨਾਂ ਨੇ ਇਹ ਨਿਰਣਾ ਲਿੱਤਾ ਹੈ ਕਿ ਇਹ ਤਮਲੀਕਨਾਮੇ ਨੂੰ ਅਸੀਂ 3 ਦਿਨ ਲਾਗੂ ਕਰਾਂਗੇ ਔਰ ਸਾਹਿਬ ਦਸਨ ਪਿਤਾ ਦੀ ਜਿਹੜੇ ਨਾਂ ਅਤੇ ਪ੍ਰੋਪਰਟੀਆਂ ਹੈਗੀਆਂ ਉਹਨਾਂ ਦੀ ਜ਼ਿੰਮੇਵਾਰੀ ਪੂਰੀ ਸਮਝ ਕੇ ਉਹਨਾਂ ਦੀ ਦੇਖ ਰੇਖ ਕਰਾਂਗੇ। ਇਹ ਹੈ ਅੱਜ ਦਾ ਸਿਚੁਏਸ਼ਨ ਜਿਹੜੀ ਹੈ, ਤੁਸੀਂ ਵੀ ਗਾਈਡ ਕਰਨਾ ਚਾਹੋਗੇ। ਜ਼ਰੂਰੀ ਗੱਲ ਹੈ ਕਿ ਬਹੁਤ ਸਾਰੇ ਸਿੱਖ ਜਗਤ ਦੇ ਮਨਾਂ 'ਚ ਇਹ ਗੱਲ ਆਏਗੀ, ਸ਼ਾਇਦ ਤੁਹਾਡੇ ਪੱਤਰਕਾਰਾਂ ਦੇ ਸਵਾਲਾਂ ਜਵਾਬ ਵੀ ਹੋਣ ਕਿ ਇਹਨਾਂ ਚਿਰ ਜਿਹੜਾ ਆ ਇਹਨੂੰ ਕਿਉਂ ਨਹੀਂ ਲਾਗੂ ਕੀਤਾ ਗਿਆ ਅਤੇ ਇਹਨਾਂ ਚਿਰ ਕਿਉਂ ਨਹੀਂ ਰੱਖਿਆ। ਇਸ ਤਰ੍ਹਾਂ ਹੈ ਕਿ ਸ਼ਹਿਰ ਦੇ ਵਿੱਚ ਬਹੁਤ ਚੰਗੇ ਚੰਗੇ ਲੋਕ ਜਿਹੜੇ ਨੇ ਉਹ ਇਹਨਾਂ ਤਿੰਨਾਂ ਸੰਸਥਾਵਾਂ ਦੇ ਵਿੱਚ ਸਿੱਖ ਜਗਤ ਦੇ ਵਿੱਚੋਂ ਜਿਹੜੀ ਇਹਦੀ ਵੇਲੇ ਖਾਲਸਾ ਕਾਲਜ ਦੀ ਚੀਫ ਕਾਦਰ ਦੀਵਾਨ ਦੀ ਔਰ ਫੋਰਿਸ ਸਕੂਲ ਦੀ ਸੰਭਾਲ ਕਰਦੇ ਰਹੇ ਨੇ ਅਤੇ ਅਸੀਂ ਚੂੰਕਿ ਆਪਣੇ ਆਪਣੇ ਸਾਹ ਨਿਰਮਲ ਸੋਹਰੀ ਚੀਫ ਕਾਸਰ ਦੀਵਾਨ ਜੀ ਮੈਂਬਰ ਨੇ, ਇੱਧਰ ਵੀ ਮੈਂਬਰ ਨੇ, ਸਾਹ ਸੁੰਦਰ ਸਿੰਘ ਰੁਮਾਲੇ ਵਾਲੇ ਸਿੱਖ ਸਭਾ 'ਚ ਵੀ ਨੇ, ਸਾਡੇ ਨਾਲ ਵੀ ਮੈਂਬਰ ਨੇ ਹੁਣ, ਔਰ ਬਹੁਤ ਸਾਰੇ ਸੀਨੀਅਰ ਜਿਹੜੇ ਸਾਡੇ ਬਜ਼ੁਰਗ ਗੁਜ਼ਰ ਗਏ ਨੇ ਉਹਨਾਂ ਨੇ ਇਸ ਤਿੰਨਾਂ ਸੰਸਥਾਵਾਂ ਦੀ ਵਾਰੀ ਵਾਰੀ ਸੇਵਾ ਸੰਭਾਲ ਕਰਦੇ ਰਹੇ। ਅਸੀਂ ਸਮਝਦੇ ਸਾਂ ਕਿ ਸ਼ਾਇਦ ਫੋਰਿਸ ਸਕੂਲ ਦੇ ਵਿੱਚ ਸਭ ਕੁਛ ਠੀਕ ਠਾਕ ਹੈ, ਲੇਕਿਨ ਜਦੋਂ ਹੁਣ ਸਾਡੇ ਧਿਆਨ ਦੇ ਵਿੱਚ ਆਇਆ ਕਿ ਜਿਹੜੀ ਜਾਇਦਾਦ ਹੈ ਉਹ ਇੱਥੋਂ ਦੀ ਵਿਕੀ ਹੈ ਔਰ ਹਿਸਟਰੀਆਂ ਸਾਡੇ ਸਾਹਮਣੇ ਆਈਆਂ ਅਤੇ ਸਾਨੂੰ ਅਤਿਅੰਤ ਦੁੱਖ ਹੋਇਆ ਕਿ ਜਿਹੜੀ ਤਬਲੀਗਨਾਮਾ ਹੈ ਜਿਹੜਾ ਕਿ ਆਦਮੀ ਕਰਨ ਤੋਂ ਬਾਅਦ ਵਿਲ ਬਦਲੀ ਜਾ ਸਕਦੀ, ਲੇਕਿਨ ਤਬਲੀਗਨਾਮਾ ਇੱਕ ਵਾਰ ਕੋਈ ਬਣਾ ਦੇਵੇ ਤਾਂ ਉਹ ਉਹਦੇ ਜੂਨੀਅਰ ਵੀ ਨਹੀਂ ਬਦਲੀ ਜਾ ਸਕਦੀ ਅਤੇ ਇਹਨੂੰ ਕੋਰਟਾਂ ਵਿੱਚ ਇੱਕ ਝੂਠਾ ਆਸਰਾ ਲੈ ਕੇ ਅਤੇ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਫੋਰਸ ਦੇ ਵਿੱਚ ਕਬਜ਼ਾ ਰੱਖ ਕੇ ਅਤੇ ਹੁਣ ਸਾਨੂੰ ਪਤਾ ਲੱਗਾ ਕਿ ਜਿਹੜੀ ਇਸ ਵੇਲੇ ਕਮੇਟੀ ਹੈ ਉਹ ਸਰ ਜਗਦੀਸ਼ ਸਿੰਘ ਹੋਣਾ ਦੇ ਸਾਰੇ ਕਹੇ ਦੇ ਵਿੱਚ ਉਹਦੇ ਪਰਿਵਾਰ ਦੇ ਮੈਂਬਰ ਉਹਦੇ ਵਿੱਚ ਮੈਂਬਰ ਨੇ ਅਤੇ ਇਹ ਜਿਹੜੀਆਂ ਜ਼ਮੀਨਾਂ ਖੁਰਦ ਹੋਣ ਲੱਗੀਆਂ ਅਤੇ ਸਾਡੇ ਮਨ ਨੂੰ ਬੜਾ ਦੁੱਖ ਪਹੁੰਚਿਆ ਕਿ ਹਰ ਸਿੱਖ, ਜੇ ਤੁਹਾਡੇ ਵਿੱਚੋਂ ਵੀ ਕੋਈ ਸਿੱਖ ਹੈ ਜਾਂ ਕੋਈ ਸੁਣਨ ਵਾਲੇ ਵੀ ਨੇ, ਉਹ ਅਸੀਂ ਗੁਰੂ ਗੋਬਿੰਦ ਸਿੰਘ ਦੇ ਪਹਿਰਾਦਾਰ ਹੈ ਔਰ ਜਿਹੜਾ ਉਹਨਾਂ ਦੇ ਦਾਨ ਕੀਤੀ ਹੋਈ ਜ਼ਮੀਨ ਹੈ ਉਹ ਕਿਸੇ ਕੀਮਤ 'ਤੇ ਵਿਕ ਨਹੀਂ ਸਕਦੀ ਅਤੇ ਜੇ ਇਹ ਇੰਨਾ ਵੱਡਾ ਇੱਕ ਜਦੋਂ ਅਸੀਂ ਅਫਸਰਾਂ ਨੂੰ ਮਿਲੇ ਹਾਂ
ਡੀ ਸੀ ਸਾਹਿਬ ਨੂੰ ਕੱਲ੍ਹ ਔਰ ਸੀ ਪੀ ਸਾਹਿਬ ਨੂੰ ਉਹ ਵੀ ਹੈਰਾਨ ਹੋ ਗਏ ਸੁਣ ਕੇ ਕਿ ਦਾਨ ਕੀਤੀ ਹੋਈ ਜ਼ਮੀਨ ਗੁਰੂ ਗੋਬਿੰਦ ਸਿੰਘ ਨਾਮ ਦੇ ਕਿਸੇ ਕੀਮਤ 'ਤੇ ਵਿਕ ਨਹੀਂ ਸਕਦੀ। ਸੋ ਅਸੀਂ ਇਹਦੀ ਜਿਹੜੀ ਕਮੇਟੀ ਹੈ ਅਸੀਂ ਅਰਦਾਸ ਕਰਕੇ ਤੁਰੇ ਹਾਂ ਔਰ ਚਾਹੇ ਸਾਨੂੰ ਕੋਰਟ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਾਂਗੇ, ਕੋਈ ਜ਼ਬਰਦਸਤੀ ਕਬਜ਼ਾ ਕਰਨ ਦਾ ਜਾਂ ਕਿਸੇ ਦਾ ਇੱਥੇ ਆਉਣ ਦਾ ਮਨ ਨਹੀਂ। ਅਸੀਂ ਸਾਰੇ ਲੋਕ ਆਪੋ ਆਪਣੇ ਕਾਰੋਬਾਰਾਂ ਵਿੱਚ ਵੀ ਬੜੇ ਬਿਜ਼ੀ ਹਾਂ ਔਰ ਜਿਹੜੇ ਸਾਡੀਆਂ ਸੰਸਥਾਵਾਂ ਦੀ ਸੇਵਾ ਪਰਮਾਤਮਾ ਨੇ ਸਾਨੂੰ ਦਿੱਤੀ ਅਸੀਂ ਉਹਨਾਂ ਵਿੱਚ ਹੀ ਪਹਿਲਾਂ ਆਲਰੇਡੀ ਬਹੁਤ ਬਿਜ਼ੀ ਹਾਂ। ਸਾਡੇ ਕੋਲ ਕੋਈ ਫਾਲਤੂ ਟਾਈਮ ਨਹੀਂ ਹੈਗਾ ਕਿ ਅਸੀਂ ਜਿਹੜਾ ਕਿਸੇ ਹੋਰ ਸੰਸਥਾ ਦੇ ਵਿੱਚ ਜਾ ਕੇ ਅਤੇ ਦਖਲ ਦੇਈਏ ਜਾਂ ਆਪਣਾ ਟਾਈਮ ਅਰਜ਼ ਕਰੀਏ, ਲੇਕਿਨ ਗੁਰੂ ਦੇ ਸਿੱਖ ਹੁੰਦੇ ਨਾਤੇ ਸਾਡਾ ਇਹ ਧਰਮ ਔਰ ਫਰਜ਼ ਬਣਦਾ ਹੈ ਕਿ ਜਦੋਂ ਅਸੀਂ ਖਾਲਸਾ ਕਾਲਜ ਦੇ ਮੈਂਬਰ ਹੈ ਜਾਂ ਅਸੀਂ ਸਿੰਘ ਸਭਾ ਦੇ ਮੈਂਬਰ ਹੈ ਤਾਂ ਸਾਡੀ ਇੱਕ ਅਖਲਾਕੀ ਫਰਜ਼ ਹੈ ਕਿ ਉਸ ਬਿੱਲ ਨੂੰ ਇਨ ਬਿੱਲ ਲਾਗੂ ਕਰਕੇ ਅਤੇ ਅਸੀਂ ਉਹਨੂੰ ਜਿਹੜਾ ਸਿਰੇ ਚੜ੍ਹਾਈਏ। ਇਹ ਇਸ ਵਾਸਤੇ ਅਸੀਂ ਅੱਜ ਇਕੱਠੇ ਹੋਏ ਸਾਂ। ਸਰ ਜਗਦੀਸ਼ ਸਿੰਘ ਹੋਰਾਂ ਨੂੰ ਅਸੀਂ ਸੋਚ ਸਮਝ ਕੇ ਮੈਂਬਰ ਪਾਇਆ ਸੀ ਕਿਉਂਕਿ ਉਹ ਸਾਡੇ ਵੀ ਮੈਂਬਰ ਨੇ ਖਾਲਸਾ ਕਾਲਜ ਵਿੱਚ ਔਰ ਉਮਰ ਤੋਂ ਵੀ ਸੀਨੀਅਰ ਨੇ, ਵੈਸੇ ਵੀ ਸੀਨੀਅਰ ਨੇ, ਸਿਆਣੇ ਲੋਕ ਬੰਦੇ ਨੇ। ਅਸੀਂ ਉਹਨਾਂ ਨੂੰ 6 ਮੈਂਬਰੀ ਕਮੇਟੀ 'ਚ ਬਕਾਇਦਾ ਇਸ ਕਰਕੇ ਪਾਇਆ ਸੀ ਕਿ ਜੇ ਸਾਡੇ ਮਨ 'ਚ ਕੋਈ ਖਦਸ਼ੇ ਨੇ ਉਹ ਉਹਨਾਂ ਨੂੰ ਬੈਠ ਕੇ ਸਾਡੇ ਨਾਲ ਦੂਰ ਕਰ ਸਕਦੇ ਆ ਔਰ ਜੇ ਕੋਈ ਉਹਨਾਂ ਦੇ ਮਨ 'ਚ ਹੈਗਾ ਕਿ ਸਾਨੂੰ ਅਸੀਂ ਠੀਕ ਹਾਂ, ਸਾਨੂੰ ਦੱਸਣ ਕਿ ਉਹ ਠੀਕ ਨੇ। ਲੇਕਿਨ ਉਹਨਾਂ ਨੇ ਬਗੈਰ ਸਾਡੇ ਨਾਲ ਬਜਾਏ ਗੱਲ ਕਰਨ ਦੇ ਅੱਜ ਉਹਨਾਂ ਨੇ ਆਪਣੇ ਸਕੂਲ 'ਚ ਵੀ ਛੁੱਟੀ ਕੀਤੀ ਔਰ ਜਿਹੜਾ ਤਾਲੇ ਲਗਾ ਤੇ ਉੱਥੇ। ਔਰ ਮੈਂ ਸਮਝਦਾ ਸਾਂ ਕਿ ਸਰ ਜਗਦੀਸ਼ ਸਿੰਘ ਹੋਰੀ ਸੀਜ਼ਨਡ ਆਦਮੀ ਨੇ ਅਤੇ ਉਹ ਜ਼ਰੂਰ ਬੈਠ ਕੇ ਗੱਲਬਾਤ ਕਰਨ ਨੂੰ ਤਰਜੀਹ ਦੇਣਗੇ, ਲੇਕਿਨ ਉਹਨਾਂ ਨੇ ਇਸ ਗੱਲ ਨੂੰ ਤਰਜੀਹ ਨਹੀਂ ਦਿੱਤੀ ਔਰ ਪੁਲਿਸ ਨੂੰ ਬੁਲਾ ਕੇ ਰੋਕਿਆ ਗਿਆ। ਅਸੀਂ ਉੱਥੇ ਦਰੀ ਵਿਛਾ ਕੇ ਮੀਟਿੰਗ ਕਰਕੇ ਆਏ ਹਾਂ ਔਰ ਇਸ ਤੋਂ ਬਾਅਦ ਜੋ ਸਾਡੀ ਕਮੇਟੀ ਦਾ ਅੱਗੇ ਫਰਦਰ ਫੈਸਲਾ ਹੋਏਗਾ ਅਸੀਂ ਉਸ ਫੈਸਲੇ ਨੂੰ ਅੱਗੇ ਲੈ ਕੇ ਚੱਲਾਂਗੇ ਔਰ ਇਸ ਗੱਲ ਤੋਂ ਅਸੀਂ ਦ੍ਰਿੜ ਹਾਂ, ਵਚਨਬੱਧ ਹੈ ਜੇ ਅਸੀਂ ਗੁਰੂ ਦੇ ਸਿੱਖ ਹਾਂ ਕਿ ਅਸੀਂ ਇਸ ਤਬਲੀਗ ਨਾਮੇ ਨੂੰ ਇਨ ਬਿੱਲ ਲਾਗੂ ਕਰਾਵਾਂਗੇ।